जो रोज़े का है ना, ये हमारा मुसलमानों का पवित्र बहुत दिन होता है। ये महीना चल रहा है ये। इसमें हम क्या कर रहे हैं कि सारा दिन भूखा रहना पड़ता है और शाम के वक्त रोज़ा अफ्तारी करनी पड़ती है खाना खा के। इससे खाली खाने का साथ नहीं, बुराई के साथ भी छोड़ना पड़ता है साथ में। इसमें हमने जो जो अफ्तारी रखी है, इसमें सभी धर्म को बुलाया गया कि हाँ भी यहाँ पर हमारी एकता दिखाने के लिए कि यहाँ पर हिंदू मुस्लिम सिख ईसाई सभी एक ही प्लेटफॉर्म के ऊपर नीचे आए। भगवान सभी है, सबका भगवान एक है, खुदा एक है, वाहेगुरु एक है। इसलिए सभी को यहाँ पर बुलाया गया अफ्तारी के लिए कि सभी यहाँ पर आके एक परमात्मा को याद करें और एक इंसानियत का संदेश मिले सबको। और उसके बाद हमने खजूर और उसके बाद फ्रूट्स जूस, इसके साथ ही हमने रोज़ा अफ्तारी की है। इस रमजान के पवित्र महीने में जो रोज़ा खोलने की बाद रस्म अदा की जाती है, वो असी अज अपने बड़े खुशी वाला महसूस करते हैं कि साढ़े महल में मसीद है और भी सारे धर्मों के भाईचारे के लोग अपने मुसलमान भरावों के नाल रोज़ा खिलाने वास्ते आए ने। इत्थे एक आपसी प्यार का पैगाम लैके जा रहे हैं। ਰੱਬ ਇੱਕ ਹੈ, ਵਾਹਿਗੁਰੂ ਨਾਮ, ਅੱਲਾ ਸਭ ਉਹਦੇ ਨਾਮ ਨੇ। ਮਨੁੱਖਤਾ ਸਭ ਤੋਂ ਵੱਡਾ ਧਰਮ ਹੈ ਔਰ ਇਸ ਪਵਿੱਤਰ ਦਿਨ ਦੇ ਵਿੱਚ ਮੈਂ ਆਪਣੇ ਮਹੱਲੇ ਵੱਲੋਂ, ਮਹੱਲਾ ਨਿਵਾਸੀ ਵੱਲੋਂ ਅਤੇ ਆਪਣੇ ਪਰਿਵਾਰ ਵੱਲੋਂ ਇੱਥੇ ਆਇਆ ਸਾਰੇ ਬੰਦਿਆਂ ਨੂੰ ਜੀ ਆਇਆਂ ਆਖਦਾ ਔਰ ਰਮਜ਼ਾਨ ਦੀਆਂ ਸ਼ੁਭਕਾਮਨਾਵਾਂ ਦਿੰਦਾ। ਵਾਹਿਗੁਰੂ ਅੱਲਾ ਆਰਾਮ ਸਾਡੇ 'ਤੇ ਤਰਸ ਔਰ ਆਪਸੀ ਭਾਈਚਾਰਾ ਬਣਾਈ ਰੱਖੇ। ਮੈਂ ਜੀ ਪਹਿਲਾਂ ਤਾਂ ਇਨਾਇਤ ਖਾਨ ਜੀ, ਜਿਹੜੇ ਇਕਰਾ ਸੁਸਾਇਟੀ ਦੇ ਪ੍ਰਧਾਨ ਨੇ, ਅਤੇ ਸਾਡੇ ਜੈਲੀ ਖਾਨ ਜੀ, ਜਿਨ੍ਹਾਂ ਨੇ ਮਤਲਬ ਇੱਕ ਨਾਭੇ ਦੇ ਵਿੱਚ ਇੱਕ ਜਿਹੜੀ ਸਾਂਝੀਵਾਲਤਾ ਦਾ ਇਹ ਸੰਦੇਸ਼ ਦੇ ਰਹੇ ਨੇ। ਇਹ ਮਤਲਬ ਨਾਭੇ ਦੀਆਂ ਮਸਜਿਦਾਂ ਦੇ ਵਿੱਚ ਜਾ ਕੇ ਥਾਂ ਥਾਂ 'ਤੇ ਇਫਤਾਰੀ ਕਰ ਰਹੇ ਨੇ, ਰੋਜੇ ਖਿਲਾ ਰਹੇ ਨੇ। ਇੱਕ ਤਾਂ ਇਹ ਜਿਹੜਾ ਮੁਸਲਿਮ ਧਰਮ ਹੈ ਉਹਨੂੰ, ਹਰੇਕ ਜਿਹੜਾ ਨੌਜਵਾਨ ਹੈ ਉਹਨੂੰ ਇਹ ਸੇਧ ਦੇ ਰਹੇ ਨੇ ਕਿ ਰੋਜ਼ਿਆਂ ਨਾਲ ਜੁੜਨ, ਧਰਮ ਨਾਲ ਜੁੜਨ, ਇਸਲਾਮ ਧਰਮ ਨਾਲ ਜੁੜਨ। ਜਿਹੜੇ ਇਸਲਾਮ ਧਰਮ ਦੇ ਬੰਦੇ ਨੇ ਉਹਨਾਂ ਨੂੰ ਜਿਹੜੇ ਇਹ ਪ੍ਰੇਰਿਤ ਕਰ ਰਹੇ ਨੇ। ਅਤੇ ਮਤਲਬ ਇੱਕ ਜਿਹੜਾ ਸਾਂਝੀਵਾਲਤਾ ਦਾ ਸੰਦੇਸ਼ ਦੇ ਕੇ ਇੱਥੇ ਇਹ ਜਿੱਥੇ ਇਫਤਾਰੀ ਕਰਦੇ ਨੇ ਉੱਥੇ ਹਿੰਦੂ ਮੁਸਲਿਮ ਸਿੱਖ ਈਸਾਈ ਸਾਰੇ ਭਾਈਚਾਰਿਆਂ ਨੂੰ ਬੁਲਾਉਂਦੇ ਨੇ ਅਤੇ ਸਪੈਸ਼ਲ ਉਹਨਾਂ ਨੂੰ ਸੱਦੇ ਜਾਂਦੇ ਨੇ। ਅਤੇ ਮਤਲਬ ਮੈਂ ਸਮਝਦਾ ਇੱਕ ਇਹਨਾਂ ਦਾ ਜਿਹੜਾ ਨਵੇਕਲਾ ਕਦਮ ਹੈ ਸਮਾਜ ਦੇ ਲਈ, ਜਿਵੇਂ ਪਿੱਛੇ ਜੇ ਸਮਾਜ ਦਾ ਮਾਹੌਲ ਖਰਾਬ ਚੱਲ ਰਿਹਾ ਸੀ, ਇਹ ਇੱਕ ਵਧੀਆ ਸੰਦੇਸ਼ ਦੇ ਰਹੇ ਨੇ ਜਿਹਦੇ 'ਚ ਇਹ ਪਤਾ ਲੱਗਦਾ ਹੈ ਕਿ ਮਤਲਬ ਇੱਥੇ ਪੰਜਾਬ ਦੇ ਵਿੱਚ ਕੋਈ ਫਿਰਕਾ ਪ੍ਰਸਤੀ ਨਹੀਂ ਹੈ, ਕੋਈ ਇੱਥੇ ਧਰਮ ਦੇ ਵਿੱਚ ਅਤੇ ਜਾਤ ਦੇ ਵਿੱਚ ਕੋਈ ਛੇੜਛਾੜ ਜਾਂ ਕੋਈ ਵੀ ਬਦਲਾਅ ਜਾਂ ਅਲਗਾਵਾਦ ਨਹੀਂ ਹੈ। ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਇਨਾਇਤ ਜੀ ਜਿੱਥੇ ਵੀ ਹੁੰਦੇ ਨੇ, ਅਤੇ ਦਾਸ ਨੂੰ ਵੀ ਬੁਲਾਉਂਦੇ ਨੇ ਅਤੇ ਦਾਸ ਵੀ ਹੁੰਮ ਹੁਮਾ ਕੇ ਪਹੁੰਚਦਾ ਹੈ, ਕਿਉਂਕਿ ਇੱਕ ਸਾਂਝੀਵਾਲਤਾ ਦੇ ਕੰਮ ਦੇ ਵਿੱਚ ਹਰੇਕ ਕੋਈ ਸ਼ਾਮਿਲ ਹੋਣਾ ਚਾਹੁੰਦਾ ਹੈ। ਅਤੇ ਮੈਂ ਇਹਨਾਂ ਦੇ ਪਹਿਲਕਦਮੀ ਨੂੰ ਅਤੇ ਇੱਧਰ ਸਾਡੇ ਜੈਲੀ ਜੀ ਦੀ ਪਹਿਲਕਦਮੀ ਨੂੰ ਮੈਂ ਸਿਰ ਨਵਾਨਾ ਅਤੇ ਮੈਂ ਇੱਦਾਂ ਹੀ ਇਹਨਾਂ ਤੋਂ ਆਸ ਰੱਖੂੰਗਾ ਅਤੇ ਮੈਂ ਵੀ ਇਹਨਾਂ ਦੇ ਨਾਲ ਇੱਦਾਂ ਹੀ ਮੋਢੇ ਨਾਲ ਮੋਢਾ ਜੋੜ ਕੇ ਚੱਲਦਾ ਰਹੂੰਗਾ ਜੀ। ਹਾਂਜੀ, ਮੈਂ ਹਾਜੀ ਹਾਕਮ ਅਲੀ ਢਿੱਲੋਂ, ਹੀਰਾ ਮੈਨ ਲਾਭਾ। ਸਾਡੀ ਇੱਕ ਇਕਰਾ ਵੈਲਫੇਅਰ ਐਸੋਸੀਏਸ਼ਨ ਬਣਾਈ ਹੋਈ ਜਿਹਨੇ ਪਹਿਲੀ ਵਾਰੀ ਸਾਰੀਆਂ ਮਸਜਿਦਾਂ ਵਿੱਚ ਅਫਤਾਰੀ ਕਰਾਈ ਹੈ। ਹਰੇਕ ਮਸਜਿਦ ਵਿੱਚ ਖਾਣੇ ਦਾ ਪ੍ਰਬੰਧ ਰੱਖਿਆ ਗਿਆ ਬਕਾਇਦਾ ਅਫਤਾਰੀ ਤੋਂ ਬਾਅਦ। ਬਹੁਤ ਵਧੀਆ ਭਲਾਈ ਦੇ ਕੰਮ ਵਾਸਤੇ ਇੱਕ ਕਮੇਟੀ ਲੱਗੀ ਹੋਈ ਹੈ, ਅੱਲਾਹ ਤਾਲਾ ਇਹਨਾਂ ਨੂੰ ਕਾਮਯਾਬੀ ਦੇਵੇ। ਦੂਜੇ ਨੰਬਰ 'ਤੇ ਅੱਜ ਜੋ ਘਮਾਰ ਵਾਲੀ ਮਸਜਿਦ ਦੇ ਵਿੱਚ ਰੋਜ਼ਾ ਅਫਤਾਰੀ ਹੋਈ ਹੈ, ਇਹ ਸਾਰਾ ਭਾਈਚਾਰਾ ਨਾਭੇ ਦਾ, ਸਾਰੇ ਐਮ ਸੀ ਸਾਹਿਬਾਨ ਅਤੇ ਗੋਲੂ ਜੀ, ਬਬਲੂ ਜੀ, ਸਾਨੀ ਜੀ ਸਾਰੇ ਪਹੁੰਚੇ ਹੋਏ ਨੇ ਅਤੇ ਬਹੁਤ ਮੁਸਲਿਮ ਭਾਈਚਾਰੇ ਨੂੰ ਇਹਨਾਂ ਨੇ ਹੌਸਲਾ ਬਜਾਈ ਦਿੱਤੀ ਹੈ। ਬਾਕੀ ਅਸੀਂ ਵੀ ਹਰ ਟਾਈਮ ਇਹਨਾਂ ਦੇ ਨਾਲ ਖੜ੍ਹੇ ਹਾਂ, ਅੱਧੀ ਰਾਤ ਹਾਕ ਮਰ ਅਸੀਂ ਤਿਆਰ ਪ੍ਰਤਿਆਰ ਖੜ੍ਹੇ ਹਾਂ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ। ਬਿਸਮਿਲਲਾ ਰਹਿਮਹੀਨ ਰਹਿਮਾਰਹਿਮ। ਸਾ ਇਹ ਇੱਕ ਰੋਜ਼ਾ ਅਫਤਾਰੀ ਸਾਰੇ ਭਾਈਚਾਰਕ ਸਾਂਝ ਨੂੰ ਦਰਸਾਉਂਦੀ ਹੈ, ਸਾਡੇ ਪੰਜਾਬ ਦੇ ਵਿੱਚ ਏਕਤਾ ਅਤੇ ਸਹਿਣਸ਼ੀਲਤਾ ਲੋਕਾਂ ਦੇ ਵਿੱਚ ਬਣੀ ਰਹੇ। ਜੋ ਸਾਡਾ ਦੀਨ ਹੈ ਇਹ ਸਾਨੂੰ ਇਹ ਸਿਖਾਉਂਦਾ ਕਿ ਜਿੰਨੇ ਸਾਡੇ ਹਿੰਦੂ ਭਾਈਚਾਰਾ ਜਾਂ ਮੁਸਲਿਮ ਭਾਈਚਾਰਾ ਜਾਂ ਸਿੱਖ ਭਾਈਚਾਰਾ
ਸਾਰੇ ਇੱਕ ਰਹਿਣ, ਇੱਕ ਦੂਜੇ ਦੇ ਦੁੱਖ ਸੁੱਖ ਦੇ ਵਿੱਚ ਸਾਂਝੀ ਦੇ ਵਾਲ ਹੋਣ। ਅੱਜ ਜੀ ਇੱਥੇ ਨਾਭੇ ਦੇ ਵਿੱਚ ਰੋਜ਼ੇ ਦੀ ਰਸਮ ਖੋਲ੍ਹਣ ਵੇਲੇ ਸਾਨੂੰ ਸਿੱਖ ਭਾਈਚਾਰਾ, ਸਾਡੇ ਹਿੰਦੂ ਭਾਈਚਾਰਾ ਔਰ ਹੋਰ ਸਾਡੇ ਜਾਤੀ ਧਰਮ ਦੇ ਵੀ ਅਸੀਂ ਸਾਰੇ ਇੱਥੇ ਪਹੁੰਚੇ ਹਾਂ। ਇੱਕ ਇਕੱਠ ਇਹ ਚੀਜ਼ ਨੂੰ ਅਸੀਂ ਕੀਤਾ ਵੀ ਰਾਹ ਇੱਕੋ ਹੀ ਹੈ, ਧਰਮ ਦੇ ਨਾਮ ਜਾਂ ਲਿਪੀ ਅੱਡ ਅੱਡ ਹੈ ਲੇਕਿਨ ਸਾਰਾ ਗਿਆਨ ਇੱਕੋ ਹੀ ਹੈ, ਜਿਹਦਾ ਸਾਰਾ ਅੱਜ ਅਸੀਂ ਇਹ ਸਬੂਤ ਦਿੱਤਾ ਵੀ ਇਹ ਸਾਰੇ ਇਨਸਾਨ ਉਸ ਰੱਬ ਦੇ ਨੇ, ਉਸ ਅੱਲਾਹ ਦੇ ਨੇ, ਉਸ ਵਾਹਿਗੁਰੂ ਦੇ ਨੇ, ਸਾਰੇ ਇੱਕੋ ਹੀ ਨੇ ਜੀ।